ਹੈਲੋ ਐਂਡ ਵੈਲਕਮ ਟੂ ਰੇਜ਼ ਅਕੈਡਮੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੀ ਪੀ ਐੱਸ ਸੀ ਐਨਾਲਿਸਿਸ ਕੋਆਪਰੇਟਿਵ ਸੁਸਾਇਟੀਜ਼ ਦਾ ਪੇਪਰ ਹੋਇਆ ਸੀਗਾ, ਕੋਆਪਰੇਟਿਵ ਇੰਸਪੈਕਟਰ ਦਾ ਪੇਪਰ ਹੋਇਆ ਸੀਗਾ ਕੱਲ੍ਹ। ਅਤੇ ਕੱਲ੍ਹ ਬਹੁਤ ਮੈਸੇਜ ਆ ਗਏ, ਬਹੁਤ ਮੈਂ ਨੰਬਰ ਵੀ ਯਾਨੀ ਕਿ ਨੋਟ ਕੀਤਾ ਕਿ ਜਿਨ੍ਹਾਂ ਦੀ ਐਕਸਪੈਕਟਡ ਤੁਹਾਨੂੰ ਲੱਗਦਾ ਕਿ ਹਾਂ ਸਾਡੇ ਇੰਨੇ ਨੰਬਰ ਆ ਸਕਦੇ ਆ, ਮੈਸੇਜ ਵੀ ਆਏ, ਕਮੈਂਟ ਵੀ ਆਏ, ਤਾਂ ਮੈਂ ਪੂਰਾ ਅਨਾਲਿਸਿਸ ਕਰਕੇ ਇੱਕ ਨਿਚੋੜ ਕੱਢਿਆ। ਬਾਕੀ ਮੈਂ ਪੇਪਰ ਵੀ ਦੇਖ ਲਿਆ ਕਿਵੇਂ ਦਾ ਸੀਗਾ, ਠੀਕ ਹੈ। ਤਾਂ ਅਪਰੋਕਸ ਮੈਂ ਇੱਕ ਸਥਿਤੀ 'ਤੇ ਪਹੁੰਚਿਆ ਕਿ ਉੱਥੋਂ ਤੱਕ ਐਕਸਪੈਕਟਡ ਕੱਟ ਆਫ ਜਿਹੜੀ ਜਾ ਸਕਦੀ ਹੈ, ਐਕਸਪੈਕਟਡ ਹੈ ਇਹ, ਠੀਕ ਹੈ। ਤਾਂ ਉਸ ਤੋਂ 5-10 ਨੰਬਰ ਇੱਧਰ ਉੱਧਰ ਵੀ ਹੋ ਸਕਦੇ ਆ। ਬਾਕੀ ਜਦੋਂ ਅਫੀਸ਼ੀਅਲ ਆਨਸਰ ਕੀ ਆਈ ਤੁਹਾਨੂੰ ਉਦੋਂ ਆਪਣੇ ਨੰਬਰ ਪਤਾ ਲੱਗ ਜਾਣਗੇ, ਫਿਰ ਆਪਾਂ ਇੱਕ ਵਾਰ ਐਨਾਲਿਸਿਸ ਕਰਾਂਗੇ ਉਸ ਤੋਂ ਉਸ ਆਨਸਰ ਕੀ ਦੇ ਮੁਤਾਬਕ, ਠੀਕ ਹੈ। ਬਟ ਫਿਲਹਾਲ ਜਿਹੜਾ ਮੈਂ ਨਤੀਜੇ 'ਤੇ ਪਹੁੰਚਿਆ ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ। ਇਸ ਪੇਪਰ ਦੇ ਵਿੱਚ ਨਾ ਪਹਿਲਾਂ ਮੈਂ ਥੋੜ੍ਹਾ ਜਿਹਾ ਐਨਾਲਿਸਿਸ ਸਟੂਡੈਂਟਸ ਦਾ ਕਰਦਾਂਗਾ। ਸਟੂਡੈਂਟਸ ਨੂੰ ਆਪਾਂ ਥੋੜ੍ਹਾ ਜਿਹਾ ਵੰਡ ਗਏ, ਜੇ ਇਹਦੇ ਵਿੱਚ ਯੂ ਪੀ ਐੱਸ ਸੀ ਦੀ ਤਿਆਰੀ ਕਰਨ ਵਾਲੇ, ਪੀ ਪੀ ਐੱਸ ਸੀ ਦੀ ਤਿਆਰੀ ਕਰਨ ਵਾਲੇ ਸੀਗੇ, ਜਾਂ ਜਿਹੜੇ ਐੱਸ ਐੱਸ ਸੀ ਸਟੂਡੈਂਟਸ ਸੀਗੇ ਉਹ ਸੀਗੇ ਬੈਂਕ ਸਟੇਟ ਐਗਜ਼ਾਮ ਦੇ, ਜਾਂ ਜਿਹੜੇ ਬੈਂਕ ਦੀ ਸਪੈਸ਼ਲ ਕਰਦੇ ਆ ਤਿਆਰੀ, ਜਾਂ ਸਟੇਟ ਐਗਜ਼ਾਮਸ ਦੀ ਤਿਆਰੀ ਕਰਦੇ। 3 ਤਰ੍ਹਾਂ ਦੇ ਸਟੂਡੈਂਟ ਸੀਗੇ। ਤਾਂ ਬੇਸਿਕਲੀ ਜਿਹੜਾ ਪੇਪਰ ਦਾ ਲੈਵਲ ਜਿਹੜਾ ਦੇਖਿਆ ਤਾਂ ਰੀਜਨਿੰਗ ਜਿਹੜੀ ਸੀਗੀ, ਤਾਂ ਰੀਜਨਿੰਗ ਤੁਸੀਂ ਕਹਿ ਸਕਦੇ ਹੋ ਵੀ ਈਜ਼ੀ ਸੀਗੀ, ਬਟ ਲੈਂਥੀ ਬਹੁਤ ਸੀ, ਠੀਕ ਹੈ। ਇਹ ਲੈਂਥੀ ਮੈਨੂੰ ਜਿੰਨੇ ਕਮੈਂਟ ਮਿਲੇ ਤਾਂ ਸਾਰਿਆਂ ਨੇ ਕਿਹਾ ਵੀ ਟਾਈਮ ਕੰਜ਼ਿਊਮਿੰਗ ਸੀ। ਜੇਕਰ ਕਿ ਜੀ ਐੱਸ ਦੀ ਗੱਲ, ਤਾਂ ਜੀ ਐੱਸ ਜਿਹੜੀ ਸੀਗੀ ਉਹ ਮੋਡਰੇਟ ਸੀਗਾ, ਜੀ ਐੱਸ ਦਾ ਪਾਰਟ ਜਿਹੜਾ ਮੋਡਰੇਟ ਸੀਗਾ। ਹਾਲਾਂਕਿ ਮੋਡਰੇਟ ਵੀ ਤੁਸੀਂ ਕਹਿ ਸਕਦੇ ਹੋ ਜਾਂ ਈਜ਼ੀ ਵੀ ਕਹਿ ਸਕਦੇ ਹੋ, ਬਟ ਮੋਡਰੇਟ ਕਿਵੇਂ ਬਣ ਗਈ, ਕਿਉਂਕਿ ਪੀ ਪੀ ਐੱਸ ਸੀ ਦੇ ਵਿੱਚ ਲਾਸਟ ਟਾਈਮ ਕੋਆਪਰੇਟਿਵ ਇੰਸਪੈਕਟਰ ਦੇ ਵਿੱਚ ਵਨ ਲਾਈਨਰ ਕੁਸ਼ਚਨ ਆਇਆ ਸੀ, ਬਟ ਇਸ ਵਾਰ ਜਿਵੇਂ ਯੂ ਪੀ ਐੱਸ ਸੀ ਪੀ ਪੀ ਐੱਸ ਸੀ ਦੇ ਪੇਪਰ ਹੁੰਦੇ ਆ ਸਿਵਲ ਸਰਵਿਸ ਦੇ, ਉਵੇਂ ਆਏ ਸੀ। ਤਾਂ ਜਦੋਂ ਉਵੇਂ ਆਪਸ਼ਨ ਆ ਜਾਂਦੇ ਤਾਂ ਆਪਸ਼ਨ ਬਣ ਜਾਂਦੇ ਟ੍ਰਿਕੀ, ਤਾਂ ਟ੍ਰਿਕੀ ਆਪਸ਼ਨ ਬਣ ਜਾਂਦੇ, ਉਹਨਾਂ 'ਚੋਂ ਐਲੀਮੀਨੇਟ ਕਰਕੇ ਵਗੈਰਾ ਤੁਸੀਂ ਲਾ ਕੇ ਆਏ ਤਾਂ ਉਹ ਇੱਕ ਮੋਡਰੇਟ ਲੈਵਲ ਹੀ ਬਣ ਜਾਂਦਾ ਹੁੰਦਾ, ਠੀਕ ਹੈ। ਹਾਲਾਂਕਿ ਕੁਸ਼ਚਨ ਦਾ ਲੈਵਲ ਜਿਹੜਾ ਸੀਗਾ ਉਹ ਕੁਝ ਜ਼ਿਆਦਾ ਹੀ ਨਹੀਂ ਸੀਗਾ, ਬਟ ਤੁਹਾਨੂੰ ਕੁਸ਼ਚਨ ਪੜ੍ਹ ਕੇ ਲੱਗਦਾ ਹੋ ਕਿ ਹਾਂ ਇਹ ਮੈਂ ਪੜ੍ਹਿਆ ਵਿਆ, ਬਟ ਆਪਸ਼ਨਾਂ ਦੇ ਜਦੋਂ ਜਾਂਦੇ ਸੀ ਤਾਂ ਉਦੋਂ ਉਲਝ ਜਾਂਦੇ ਸੀ। ਇਹੀ ਹੁੰਦੀ ਹੈ ਇੱਕ ਯਾਨੀ ਕਿ ਜਦੋਂ ਟ੍ਰਿਕੀ ਆਪਸ਼ਨ ਆਉਂਦੇ, ਮੈਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਜਦੋਂ ਪੇਪਰ ਸੌਖਾ ਹੁੰਦਾ ਹੁੰਦਾ ਉਦੋਂ ਆਪਸ਼ਨ ਥੋੜ੍ਹੇ ਜਿਹੇ ਟ੍ਰਿਕੀ ਦਿੱਤੇ ਹੁੰਦੇ ਹੈਗੇ, ਠੀਕ ਹੈ। ਤਾਂ ਬੇਸਿਕਲੀ ਇਹ ਮੁੱਦਾ ਸੀਗਾ। ਤਾਂ ਜੀ ਐੱਸ ਵਗੈਰਾ ਤੁਸੀਂ ਕੀਤੀ ਆ, ਪੀ ਪੀ ਐੱਸ ਸੀ ਵਾਲਿਆਂ ਨੇ, ਹੁਣ ਮੈਂ ਕਰਦਾ ਸਟੂਡੈਂਟ ਜਿਹੜੇ ਬਟਵਾਰੇ ਕੀਤੇ ਆ ਮੈਂ, ਤਾਂ ਤੁਸੀਂ ਜੇ ਯੂ ਪੀ ਐੱਸ ਸੀ ਪੀ ਪੀ ਐੱਸ ਸੀ ਦੇ ਸਟੂਡੈਂਟਸ ਰਹੇ ਹੋ ਤਾਂ ਤੁਸੀਂ ਜੀ ਐੱਸ ਵਧੀਆ ਕਰ ਸਕਦੇ ਹੋ। ਜਿਵੇਂ ਕਿ ਜੀ ਐੱਸ ਦੇ ਵਿੱਚ ਤੁਹਾਨੂੰ ਪਤਾ ਕਿ 70 ਕੁਸ਼ਚਨ ਸੀ, ਮੇਰੇ ਹਿਸਾਬ ਨਾਲ ਜਿਹੜਾ ਯੂ ਪੀ ਐੱਸ ਸੀ ਪੀ ਪੀ ਐੱਸ ਸੀ ਦਾ ਪੇਪਰ ਦੀ ਤਿਆਰੀ ਕਰਦਾ ਹੋਊਗਾ ਉਹ ਆਰਾਮ ਨਾਲ 50+ ਨੰਬਰੇ 'ਚੋਂ ਲੈ ਜਾਊਗਾ, ਠੀਕ ਹੈ। ਇਸ ਹਿਸਾਬ ਦਾ ਲੈਵਲ ਸੀਗਾ। ਬਾਕੀ ਪ੍ਰੀਵੀਅਸ ਈਅਰ ਦੇ ਪੇਪਰ ਆ ਗਏ ਸੀਗੇ, ਕਿਉਂਕਿ ਜਿਹੜੇ ਸਟੇਟ ਐਗਜ਼ਾਮ ਦੀ ਤਿਆਰੀ ਕਰਦੇ ਜਾਂ ਐੱਸ ਐੱਸ ਸੀ ਦੀ ਤਿਆਰੀ ਕਰਦੇ, ਉਹਨਾਂ ਨੇ ਪੀ ਪੀ ਐੱਸ ਸੀ ਦੇ ਪ੍ਰੀਵੀਅਸ ਕੁਸ਼ਚਨ ਨਹੀਂ ਪੜ੍ਹੇ ਹੋਣਗੇ, ਬਹੁਤ ਘੱਟ ਪੜ੍ਹੇ ਹੋਣਗੇ, ਜਾਂ ਯੂ ਪੀ ਐੱਸ ਸੀ ਦੇ ਪ੍ਰੀਵੀਅਸ ਕੁਸ਼ਚਨ ਨਹੀਂ ਪੜ੍ਹੇ ਹੋਣਗੇ, ਬਟ ਜਿਹੜੇ ਸਪੈਸ਼ਲ ਯੂ ਪੀ ਐੱਸ ਸੀ ਪੀ ਪੀ ਐੱਸ ਸੀ ਦੀ ਤਿਆਰੀ ਕਰ ਰਹੇ, ਉਹਨਾਂ ਨੇ ਪ੍ਰੀਵੀਅਸ ਕੁਸ਼ਚਨ ਜ਼ਰੂਰ ਪੜ੍ਹੇ ਹੋਣਗੇ, ਤਾਂ ਇਹ ਪ੍ਰੀਵੀਅਸ ਪੇਪਰ 'ਚੋਂ ਹੀ ਆਏ ਸੀਗੇ ਜਿਹੜੇ ਕੁਸ਼ਚਨ ਸੀਗੇ ਮੋਸਟਲੀ, ਠੀਕ ਹੈ। ਤਾਂ ਜੀ ਐੱਸ 'ਚੋਂ 70 ਅਤੇ 50+ ਯਾਨੀ ਕਿ ਤੁਸੀਂ ਕਹਿ ਸਕਦੇ ਉਹਨਾਂ ਦੇ ਆ ਸਕਦੇ ਆ। ਅਤੇ ਅੱਛਾ, ਬਟ ਇਹਨਾਂ ਦਾ ਜਿਹੜਾ ਨੈਗੇਟਿਵ ਪੁਆਇੰਟ ਰਹਿ ਗਿਆ, ਠੀਕ ਹੈ, ਇਹ ਤਾਂ ਉਹ ਵੀ ਰੀਜਨਿੰਗ ਇਹਨਾਂ ਦੀ 50+, ਬਟ ਜਿਹੜਾ ਇਹਦਾ ਨੈਗੇਟਿਵ ਪੁਆਇੰਟ ਰਹਿ ਗਿਆ ਉਹ ਰਹਿ ਗਿਆ ਇਹਨਾਂ ਦਾ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਰੀਜਨਿੰਗ, ਆ ਜੀ ਐੱਸ ਸੀ ਸੋਰੀ, ਠੀਕ ਹੈ। ਤਾਂ ਰੀਜਨਿੰਗ ਇਹਨਾਂ ਦਾ ਨੈਗੇਟਿਵ ਪੁਆਇੰਟ ਰਹਿ ਗਿਆ, ਕਿਉਂਕਿ ਯੂ ਪੀ ਐੱਸ ਸੀ ਪੀ ਪੀ ਐੱਸ ਸੀ ਦੇ ਵਿੱਚ ਇੰਨੀ ਫਾੜੂ ਰੀਜਨਿੰਗ ਨਹੀਂ ਆਉਂਦੀ, ਜਿਵੇਂ ਕਿ ਕੱਲ੍ਹ ਆਈ ਵੀ ਸੀ ਲੈਂਥੀ, ਯਾਨੀ ਕਿ ਕਹਿ ਸਕਦੇ ਹੋ ਸੌਖੀ ਸੀ ਬਟ ਉਹ ਲੈਂਥੀ ਸੀ, ਤਾਂ ਇਹਨਾਂ ਦੀ ਉਨੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਮਾਂਡ ਨਹੀਂ ਹੁੰਦੀ ਰੀਜਨਿੰਗ 'ਤੇ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਕਿ 100 ਕੁਸ਼ਚਨ ਸੀਗਾ, 100 ਕੁਸ਼ਚਨ ਰੀਜਨਿੰਗ ਦਾ, ਤਾਂ ਇਹ 'ਚੋਂ ਐਂ ਕਹਿ ਲਓ ਵੀ ਜਿਹੜਾ ਬੰਦਾ ਯੂ ਪੀ ਐੱਸ ਸੀ ਦੀ ਤਿਆਰੀ ਕਰਦਾ ਹੋਊਗਾ ਉਹਨੂੰ ਰੀਜਨਿੰਗ ਘੱਟ ਆਉਂਦੀ ਹੋਊਗੀ, ਤਾਂ ਮੇਰੇ ਹਿਸਾਬ ਨਾਲ ਉਹ ਮੈਕਸੀਮਮ 70-80 ਸਹੀ ਕਰੂਗਾ ਕੁਸ਼ਚਨ, ਠੀਕ ਹੈ। ਅਟੈਂਪਟ ਤਾਂ ਚਲੋ ਸਾਰੇ ਕਰਨੇ ਆ, ਤਾਂ 70-80 ਉਹਨੇ ਕੀਤੀ ਉਹਨੇ, ਕਿਉਂਕਿ ਤੁਸੀਂ ਐਂ ਕਹਿ ਸਕਦੇ ਹੋ ਵੀ ਇਹਦੇ ਵਿੱਚ ਜਿਹੜੇ 15 ਕੁਸ਼ਚਨ ਦੇ ਲਗਭਗ ਸੀਟਿੰਗ ਅਰੇਂਜਮੈਂਟ ਆਏ ਸੀਗੇ, ਹਾਲਾਂਕਿ ਵੱਧ ਸੀਗੇ ਜਿਹੜੇ ਡਿਫੀਕਲਟ ਜਿਹੇ ਸੀਗੇ, 15 ਤੁਸੀਂ ਕਹਿ ਸਕਦੇ ਹੋ, ਠੀਕ ਹੈ। ਯਾਨੀ ਕਿ ਉਹ 15 ਤੋਂ ਲੈ ਕੇ 20 ਤੱਕ ਉਹ ਤੁੱਕੇ ਹੀ ਲਾਏ ਹੋਣਗੇ ਉਹਨੇ, ਠੀਕ ਹੈ। ਤਾਂ ਕਹਿਣ ਦਾ ਮਤਲਬ 70-80 ਤੁਸੀਂ ਕਹਿ ਸਕਦੇ ਹੋ ਵੀ ਇਹ ਯੂ ਪੀ ਐੱਸ ਸੀ ਵਾਲਾ ਜਿਹੜਾ ਉਹ ਕਰ ਸਕਦਾ ਸੀਗਾ, ਠੀਕ ਹੈ। ਤਾਂ ਹੁਣ ਮੈਂ ਇੱਥੇ ਲਿਖ ਦਿੰਦਾ ਗਾ ਜਿਵੇਂ ਕਿ ਤੁਹਾਡੀ ਰੀਜਨਿੰਗ ਸੀਗੀ, ਉਹਦੇ ਵਿੱਚ ਇੱਥੇ ਮੈਂ ਉਸ 75 ਲਿਖ ਦਿੰਦਾ, 70-75 ਦੇ ਵਿਚਾਲੇ, ਅਤੇ ਇੱਧਰ ਮੈਂ ਲਿਖ ਦਿੰਦਾ ਜੀ ਐੱਸ ਦੇ, ਠੀਕ ਹੈ, ਲਗਭਗ ਤੁਸੀਂ ਕਹਿ ਸਕਦੇ ਹੋ ਇੱਥੇ 45 ਕਹਿ ਲਓ, ਠੀਕ ਹੈ, 45-50 ਕਹਿ ਲਓ, ਠੀਕ ਹੈ, 45-50। ਤਾਂ ਹੁਣ ਐੱਸ ਐੱਸ ਸੀ ਦੀ ਵਾਲੀ ਗੱਲ ਕਰ ਲੈਣਾ, ਐੱਸ ਐੱਸ ਸੀ ਦੇ ਸਟੂਡੈਂਟਸ ਵਾਸਤੇ ਵੀ ਠੀਕ ਰਿਹਾ ਗਾ। ਐੱਸ ਐੱਸ ਸੀ ਸਟੂਡੈਂਟਸ ਵਾਸਤੇ ਕਿਵੇਂ? ਕਿਉਂਕਿ ਐੱਸ ਐੱਸ ਸੀ ਸਟੂਡੈਂਟਸ ਦੀ ਰੀਜਨਿੰਗ ਦੀ ਜੇ ਗੱਲ ਕਰਾਂ ਮੈਂ, ਤਾਂ ਰੀਜਨਿੰਗ ਦੇ ਵਿੱਚ ਉਹਨਾਂ ਦੀ ਸਿਟਿੰਗ ਅਰੇਂਜਮੈਂਟ ਫਸ ਗਈ, ਠੀਕ, ਕਿਉਂਕਿ ਐੱਸ ਐੱਸ ਸੀ ਦੇ ਵਿੱਚ ਸਿਟਿੰਗ ਅਰੇਂਜਮੈਂਟ ਆਉਂਦੀ ਹੀ ਨਹੀਂ, ਠੀਕ ਹੈ। ਤਾਂ ਐੱਸ ਐੱਸ ਸੀ ਦੇ ਵਿੱਚ ਸਿਟਿੰਗ ਅਰੇਂਜਮੈਂਟ ਨਹੀਂ ਆਉਂਦੀ, ਇਨਕੁਆਲਿਟੀ ਨਹੀਂ ਆਉਂਦੀ, ਉਹਨਾਂ ਦੇ ਕੁਸ਼ਚਨ ਸੀਗੇ, ਠੀਕ ਹੈ। ਅਤੇ ਯਾਨੀ ਕਿ ਤੁਸੀਂ ਕਹਿ ਸਕਦੇ ਵੀ ਐੱਸ ਐੱਸ ਸੀ ਵਾਸਤੇ ਥੋੜ੍ਹਾ ਜਿਹਾ ਜਿਹੜੀ ਸਿਟਿੰਗ ਅਰੇਂਜਮੈਂਟ ਉਹ ਟਫ ਹੋ ਗਿਆ ਹੋਣਾ, ਕਿਉਂਕਿ ਐੱਸ ਐੱਸ ਸੀ ਦੇ ਵਿੱਚ ਇੰਨੀ ਟਫ ਨਹੀਂ ਆਉਂਦੀ, ਠੀਕ ਹੈ, ਉਹਨਾਂ ਦੀ ਤਿਆਰੀ ਵੀ ਨਹੀਂ ਹੁੰਦੀ ਇੰਨੀ, ਠੀਕ ਹੈ। ਤਾਂ ਤੁਸੀਂ ਉਹਨਾਂ ਦੀ ਕਹਿ ਸਕਦੇ ਵੀ ਉਹਨਾਂ ਨੇ
ਆਰਾਮ ਨਾਲ ਲੈ ਲੈਣਗੇ 80-85, ਕਿਉਂਕਿ 15-16 ਕੁਸ਼ਚਨ ਹੀ ਸੀਗੇ ਜਿਹੜੇ ਸਿਟਿੰਗ ਦੇ ਸੀ, ਬਾਕੀ ਸਿਲੋਜ਼ੀਅਮ ਵਗੈਰਾ ਸੀਗੇ ਉਹ ਕਰ ਲੈਣਗੇ, ਸੌਖੇ ਸੀਗੇ, ਠੀਕ ਹੈ। ਤਾਂ ਇੰਨਾ 80-85 ਤੁਸੀਂ ਕਹਿ ਸਕਦੇ ਹੋ, ਅਤੇ ਬਾਕੀ ਜਿਹੜੀ GS ਸੀਗੀ ਉਹ UPSC ਵਾਲੇ ਤਾਂ 45-50 ਤੱਕ ਲੈ ਜਾਣਗੇ, ਅਤੇ ਇੱਧਰ ਤੁਸੀਂ ਕਹਿ ਸਕਦੇ ਹੋ ਵੀ 35+ ਤੱਕ ਹੀ ਜਾਣਗੇ ਜਿਹੜੇ ਆਮ GS ਜਿਨ੍ਹਾਂ ਨੇ ਪੜ੍ਹੀ ਹੈ, ਠੀਕ ਹੈ। ਤਾਂ ਇਹ ਹੋ ਗਏ। ਇਸ ਤੋਂ ਬਾਅਦ ਬੈਂਕ ਸਟੇਟ ਐਗਜ਼ਾਮ ਦੀ ਮੈਂ ਗੱਲ ਕਰਾਂ ਤਾਂ ਇਹਨਾਂ ਦੀ ਜਿਹੜੀ ਰੀਜ਼ਨਿੰਗ ਆ ਉਹ ਸਿਟਿੰਗ ਅਰੇਂਜਮੈਂਟ ਕਰਕੇ ਵਧੀਆ ਰਹੀ ਹੈ, ਤਾਂ ਇਹਨਾਂ ਨੂੰ ਮੈਂ 90+ ਕਹਿ ਸਕਦਾ ਜਿਹੜੇ ਸਟੇਟ ਐਗਜ਼ਾਮ ਦੀ ਤਿਆਰੀ ਕਰਦੇ ਆ ਜਾਂ ਬੈਂਕ ਦੀ ਤਿਆਰੀ ਕਰਦੇ ਸੀਗੇ, ਇਹਨਾਂ ਦੇ 90+ ਰੀਜ਼ਨਿੰਗ 'ਚੋਂ ਆ ਸਕਦੇ ਆ। GS ਇਹਨਾਂ ਦੇ ਵੀ ਉਵੇਂ ਹੀ ਸੀ ਜਿਵੇਂ ਕਿ SSC ਵਾਲਿਆਂ ਦੀ ਹੁੰਦੀ ਆ, ਕਿਉਂਕਿ ਸਟੇਟ ਐਗਜ਼ਾਮ ਦੀ ਤਿਆਰੀ ਕਰਦੇ ਥੋੜ੍ਹਾ ਜਿਹਾ ਇਹਨਾਂ ਨੂੰ ਤੁਸੀਂ ਵਧੀਆ ਕਹਿ ਸਕਦੇ ਹੋ, ਯਾਨੀ ਕਿ ਇਹਨਾਂ ਦੇ ਤੁਸੀਂ ਕਹਿ ਸਕਦੇ ਹੋ ਮੈਕਸੀਮਮ 40 ਤੱਕ, ਯਾਨੀ ਕਿ 40+ ਕੁਐਸਚਨ ਹੋ ਸਕਦੇ ਸਹੀ, ਠੀਕ ਹੈ। ਤਾਂ ਹੁਣ ਜੇ ਓਵਰਆਲ ਗੱਲ ਕਰਾਂ ਤਾਂ ਇੱਥੇ ਬਣਦੇ 130 ਬਣ ਗਏ, ਠੀਕ ਹੈ। ਇੱਥੇ ਜੇ ਮੈਂ ਗੱਲ ਕਰਾਂ ਤਾਂ 85 ਅਤੇ 30, ਯਾਨੀ ਕਿ 120 ਕੁਸ਼ਚਨ ਬਣ ਗਏ, ਅਤੇ ਇੱਧਰ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਇੱਥੇ ਵੀ 120 ਲਗਭਗ ਬਣਦੇ ਕੁਸ਼ਚਨ, ਠੀਕ ਹੈ। ਤਾਂ ਯਾਨੀ ਕਿ 120 ਅਤੇ 30 ਇਹ ਹੁਣ ਤੁਹਾਡੀ ਯਾਨੀ ਕਿ ਜਿਹੜੀ ਰੇਸ਼ੋ ਰਹੂਗੀ, ਠੀਕ ਹੈ। ਕਿਉਂਕਿ ਸਿੱਧੀ ਜੀ ਗੱਲ ਦੱਸਾਂ ਤੁਹਾਨੂੰ ਮੈਂ, UPSC ਵਾਲੇ ਵਿੱਚ ਵੀ ਸੀਗੇ, PPSC ਵਾਲੇ ਵੀ ਸੀਗੇ, SSC ਵਾਲੇ ਵੀ ਸੀਗੇ, ਬੈਂਕ ਵਾਲੇ ਵੀ ਸੀਗੇ, ਜਿਹੜੇ ਬਾਕੀ ਸਟੇਟ ਐਗਜ਼ਾਮ ਦੀ ਤਿਆਰੀ ਕਰਦੇ ਉਹ ਵੀ ਸੀਗੇ। ਤਾਂ ਐਵਰੇਜ ਆ ਜਿਹੜੀ ਉਹ 120-30 ਦੇ ਵਿੱਚ ਹੀ ਰਹੂਗੀ, ਚਾਹੇ ਜਿੰਨਾ ਮਰਜ਼ੀ ਹੋ ਜਾਵੇ, ਠੀਕ ਹੈ। ਤਾਂ ਜਿਹੜੀ ਮੈਂ ਐਵਰੇਜ ਲਈ, ਕਿਉਂਕਿ ਐਕੂਰੇਸੀ 'ਤੇ ਬਹੁਤ ਡਿਪੈਂਡ ਕਰਦਾ ਗਾ, ਤੁਹਾਨੂੰ ਭਾਵੇਂ GS ਜਿੰਨੀ ਮਰਜ਼ੀ ਸੌਖੀ ਲੱਗੀ ਜਾਵੇ, GS ਸੌਖੀ ਸੀਗੀ, ਬਟ ਉਹਦੇ ਵਿੱਚ ਆਪਸ਼ਨ ਬੜੇ ਟ੍ਰਿਕੀ ਸੀਗੇ, ਠੀਕ ਹੈ। ਤਾਂ ਜਿਹੜੀ ਮੈਂ ਕੱਟ ਆਫ ਦਾ ਅੰਦਾਜ਼ਾ ਲਾਇਆ ਗਾ ਉਹ ਅੰਦਾਜ਼ਾ ਲਾਇਆ ਵੀ ਜਨਰਲ ਦੀ ਜਿਹੜੇ 115 ਤੋਂ ਲੈ ਕੇ 125 ਕੁਸ਼ਚਨ ਤੱਕ ਸਹੀ ਹੈ, ਪਲੱਸ 5 ਕਰ ਸਕਦੇ ਹੋ, -5 ਨਹੀਂ, ਕਿਉਂਕਿ +5 ਹੀ ਹੋਊਗਾ, ਮਾਈਨਸ ਤਾਂ 110 ਰਹਿ ਜਾਣਗੇ, ਤਾਂ ਉਹ 110 ਤਾਂ ਨਹੀਂ, 115 ਤੋਂ 125 ਦੇ ਵਿੱਚ ਜਿਹਦੇ ਹੈਗੇ ਆ ਬਣਦੇ ਆ ਵੀ ਜਿਹਨੂੰ ਲੱਗਦਾ ਵੀ ਹਾਂ ਇੰਨੇ ਮੇਰੇ ਆ ਸਕਦੇ ਆ, ਉਹ ਆਪਦੇ ਆਪ ਨੂੰ ਥੋੜ੍ਹਾ ਬਹੁਤ ਸਿਕਿਓਰ ਸਮਝ ਸਕਦੇ ਆ। ਇਸ ਤੋਂ ਬਾਅਦ ਤਾਂ ਫਿਰ ਕੱਟ ਆਫ ਹੀ ਡਿਪੈਂਡ ਕਰੂਗੀ ਜਦੋਂ ਅਸਲੀ ਆਂਸਰ ਕੀ ਆ ਗਈ, ਅਸਲੀ ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਝ, ਠੀਕ ਹੈ, ਸਾਰਾ ਕੁਝ ਉਦੋਂ ਹੀ ਡਿਸਾਈਡ ਹੋਊਗਾ। BC ਦੀ ਗੱਲ ਕਰੀ ਜਾਵੇ ਤਾਂ 110 ਤੋਂ 20 ਕੁਸ਼ਚਨ, SC ਦੀ ਗੱਲ ਕਰੀ ਜਾਵੇ ਤਾਂ 100+ ਕੁਸ਼ਚਨ ਹੋ ਜਾਂਦੀ, ਇਹਨਾਂ ਦੇ ਮਾਈਨਸ ਹੋ ਸਕਦੇ ਆ, ਯਾਨੀ ਕਿ 90-100 ਤੁਸੀਂ ਕਹਿ ਸਕਦੇ ਹੋ, ਠੀਕ ਹੈ। ਤਾਂ ਯਾਨੀ ਕਿ ਜਿਹੜੀ ਇਹ ਕੱਟ ਆਫ ਓਵਰਆਲ ਐਨਾਲਿਸਿਸ ਆ, ਕਿਉਂਕਿ ਸਾਰਿਆਂ ਨੂੰ ਮਿਲਾ ਕੇ ਹੀ ਮੈਂ ਇਹ ਐਨਾਲਿਸਿਸ 'ਤੇ ਪਹੁੰਚਾਂਗਾ, ਜਿੰਨੇ ਵੀ, ਠੀਕ ਹੈ। ਕਈ ਜਿਹੜੇ ਕਹਿੰਦੇ ਆ ਜਿਨ੍ਹਾਂ ਨੇ ਅਜੇ ਆਂਸਰ ਕੀ ਨਹੀਂ ਦੇਖੀ, ਐਂ ਕਹਿੰਦੇ ਵੀ 117 'ਚੋਂ ਮੇਰੇ 140 ਸਹੀ ਹੋ ਜਾਣਗੇ, 150 ਸਹੀ ਹੋ ਜਾਣਗੇ, ਤਾਂ ਥੋੜ੍ਹੀ ਜਿਹੀ ਵੇਟ ਕਰੋ ਆਂਸਰ ਕੀ ਆ ਜਾਣ, ਤਾਂ ਫਿਰ ਦੇਖ ਲਿਓ ਕਿੰਨੇ ਸਹੀ ਹੁੰਦੇ ਆ, ਠੀਕ ਹੈ। ਕਿਉਂਕਿ ਲੱਗਦਾ ਹੁੰਦਾ, ਕਿਉਂਕਿ ਪੇਪਰ ਸੌਖਾ ਸੀ, ਬਟ ਆਪਸ਼ਨ ਜਦੋਂ ਟ੍ਰਿਕੀ ਹੁੰਦੇ ਆ ਤਾਂ ਨੰਬਰ ਘੱਟ ਜਾਂਦੇ ਹੁੰਦੇ ਆ, ਠੀਕ ਹੈ। ਤਾਂ ਤੁਸੀਂ ਦੇਖ ਲਓ, ਵੱਧ ਤੋਂ ਵੱਧ ਮੈਕਸੀਮਮ ਤੁਸੀਂ 90+ ਕਹਿ ਸਕਦੇ ਹੋ, ਜਿਹਦਾ ਹਾਈਐਸਟ ਮਾਰਕਸ ਦੀ ਗੱਲ ਕਰਾਂ ਤਾਂ 90+ ਤੁਸੀਂ ਰੀਜ਼ਨਿੰਗ 'ਚ ਲੈ ਸਕਦੇ ਹੋ, ਅਤੇ GS 'ਚ ਤੁਸੀਂ 50+ ਲੈ ਸਕਦੇ ਹੋ, ਯਾਨੀ ਕਿ ਹਾਈਐਸਟ ਮਾਰਕਸ ਹੋਣਗੇ ਜਿਹਦੇ 140+ ਹੋਣਗੇ, ਠੀਕ ਹੈ। ਉਸ ਤੋਂ ਥੱਲੇ ਥੱਲੇ ਤੁਸੀਂ ਕਹਿ ਲਓ ਵੀ ਯਾਨੀ ਕਿ 130, 120, 125, ਯਾਨੀ ਕਿ ਇੱਥੋਂ ਤੱਕ ਹੀ ਯਾਨੀ ਕਿ ਕੱਟ ਆਫ ਜਿਹੜੀ ਜਾ ਸਕਦੀ ਆ। ਬਾਕੀ 1.5 ਨੰਬਰ ਦਾ ਕੁਸ਼ਚਨ ਕਰਤਾ ਸੀਗਾ ਇਹਨਾਂ ਨੇ, ਤਾਂ ਉਹਦੇ ਹੋਪਸ ਮੈਨੂੰ ਲੱਗਦਾ ਵੀ ਇੰਟਰਵਿਊ ਹੋਊਗੀ, ਠੀਕ ਹੈ, ਕਿਉਂਕਿ ਰਿਟ ਵਗੈਰਾ ਵੀ ਪਹਿਲਾਂ ਪਾਈ ਵੀ ਸੀਗੀ, ਜਿੱਦਾਂ ਮੈਨੂੰ ਲੱਗਦਾ ਉਹ ਇੰਟਰਵਿਊ ਕਰਕੇ ਹੀ ਆ। ਉਹਦਾ ਮੈਂ ਕਾਰਨ ਦੱਸ ਦਿੰਦਾ, ਚੱਕਰ ਕੀ ਸੀਗਾ, ਕਿਉਂਕਿ PPSC ਦੇ ਥਰੂ ਜਦੋਂ ਪੇਪਰ ਹੁੰਦਾ ਗਾ, ਜਿਵੇਂ ਕਿ UPSC ਦਾ ਪੇਪਰ ਹੁੰਦਾ ਗਾ IAS ਲੈਵਲ ਦਾ, ਤਾਂ ਇਹ ਡਿਪਾਰਟਮੈਂਟ ਵੱਡੇ ਆ, ਤਾਂ ਇਹਨਾਂ ਡਿਪਾਰਟਮੈਂਟਾਂ ਦੇ ਥਰੂ ਜਦੋਂ ਵੀ ਕੋਈ ਰਿਕਰੂਟਮੈਂਟ ਹੁੰਦੀ ਆ, ਤਾਂ ਜਿਵੇਂ ਕਿ ਆਪਾਂ FCAT ਉਹਦੀ CDS ਵਗੈਰਾ ਦੀ ਤਿਆਰੀ ਹੁੰਦੀ ਆ, ਉਹਨਾਂ 'ਚ ਵੀ SSB ਵਗੈਰਾ ਹੁੰਦਾ ਗਾ, ਉਹ UPSC ਦੁਆਰਾ ਹੀ ਹੁੰਦਾ ਉਹ, ਤਾਂ ਉਵੇਂ ਹੀ PPSC ਦੇ ਅੰਡਰ ਜਦੋਂ ਪੋਸਟ ਕੋਈ ਆਈ ਆ ਤਾਂ ਇੱਥੇ ਇੰਟਰਵਿਊ ਬਣਦੀ ਆ। ਬਟ ਜੇ ਇੰਟਰਵਿਊ ਨਹੀਂ ਹੈਗੀ, ਜੇ ਮੰਨ ਲਓ ਇੰਟਰਵਿਊ ਨਾ ਵੀ ਹੋਈ, ਤਾਂ ਫਿਰ 2 ਨੰਬਰ ਦਾ ਕੁਸ਼ਚਨ ਬਣੂਗਾ, 340 ਤਾਂ ਪੂਰੇ ਉਹਨਾਂ ਨੇ ਕਰਨੇ ਹੀ ਕਰਨੇ ਆ, ਠੀਕ ਹੈ ਨਾ। ਤਾਂ ਕਹਿਣ ਦਾ ਮਤਲਬ 1.5 ਨੰਬਰ ਦਾ ਜਿਹੜਾ ਇਹਨਾਂ ਨੇ ਕੀਤਾ, ਜਾਂ ਤਾਂ ਉਹ ਗਲਤੀ ਨਾਲ ਹੋਇਆ ਗਾ 1.5 ਨੰਬਰ ਦਾ, ਅਤੇ ਨਹੀਂ ਫਿਰ ਉਹ 1.5 ਨੰਬਰ ਦਾ ਕਰਨਗੇ ਕੁਸ਼ਚਨ, ਤਾਂ 85 ਨੰਬਰਾਂ ਦੀ ਇੰਟਰਵਿਊ ਹੋ ਜੂਗੀ, ਠੀਕ ਹੈ। ਬਟ ਇਹਦਾ ਕੋਈ ਕਨਫਰਮੇਸ਼ਨ ਨਹੀਂ ਹੈਗੀ ਕਿ ਮੈਂ ਆਪਦੀ ਇਹ ਇਮੇਜਿਨ ਕੀਤਾ ਕਿ ਐਵੇਂ ਹੋ ਸਕਦਾ ਗਾ, ਕਿਉਂਕਿ 340 ਦਾ ਹੀ ਹੋਣਾ ਚਾਹੀਦਾ ਪੇਪਰ, ਠੀਕ ਹੈ। ਨੋਟੀਫਿਕੇਸ਼ਨ ਦੇ ਵਿੱਚ 2 ਨੰਬਰ ਦਾ ਸੀਗਾ, ਪੇਪਰ ਦੇ ਵਿੱਚ 1.5 ਆਇਆ ਗਾ, ਠੀਕ ਹੈ। ਤਾਂ ਮੈਨੂੰ ਇਹ ਲੱਗਦਾ ਗਾ ਕਿ ਐਵੇਂ ਹੋ ਸਕਦਾ ਗਾ, ਬਾਕੀ ਕੋਈ ਜੇ ਨੋਟਿਸ ਆਇਆ ਨਹੀਂ ਗਾ, ਨੋਟਿਸ ਇਹ ਆਇਆ ਬਸ ਕਿ 2-3 ਦਿਨ ਜਿਹੜੀ ਆ ਉਹ ਹਜੇ ਆਂਸਰ ਕੀ ਆ ਡਿਲੇ ਹੋ ਸਕਦੀ ਆ, ਉਹ ਤੁਸੀਂ ਦੇਖ ਲਿਓ, ਠੀਕ ਹੈ। ਤਾਂ ਬਾਕੀ ਕੋਈ ਨਾ, ਜਿਨ੍ਹਾਂ ਦੇ ਪੇਪਰ ਵਧੀਆ ਨਹੀਂ ਹੋਇਆ, ਕੋਈ ਨਾ ਹੋਰ ਆਪਾਂ ਤਿਆਰੀ ਕਰਾਂਗੇ, ਵਧੀਆ ਤੋਂ ਵਧੀਆ ਤੁਸੀਂ ਪੜ੍ਹੋ ਹੋਰ, ਠੀਕ ਹੈ। ਸਾਡਾ ਪੰਜਾਬ ਦੀ ਬੁੱਕ ਆ, ਅਰਿਅੰਤ ਦੀ ਬੁੱਕ ਆ, ਇਹਨਾਂ ਕਿਤਾਬਾਂ 'ਚੋਂ ਇਹ ਆਇਆ ਕਿ ਪ੍ਰੀਵੀਅਸ ਈਅਰ ਦੇ ਕੁਸ਼ਚਨ ਪੇਪਰ ਸੋਲਵ ਕਰਿਆ ਕਰੋ, ਠੀਕ ਹੈ। ਤਾਂ PPSC ਲੈਵਲ ਦਾ ਪੇਪਰ ਸੀਗਾ, ਤਾਂ ਕਰਕੇ ਉਹਨਾਂ ਨੇ UPSC ਦੇ ਪ੍ਰੀਵੀਅਸ ਪਾਤੇ, ਠੀਕ ਹੈ। ਹੋਰ ਐਗਜ਼ਾਮ ਵੀ ਆਉਣਗੇ, ਠੀਕ ਹੈ। ਬਾਕੀ ਮੈਨੂੰ ਹੁਣੇ ਹੁਣੇ ਖਬਰ ਮਿਲੀ ਹੈ ਕਿ ਪਟਵਾਰੀ ਦੀ ਵੀ ਅਸੈਪਟ ਕਰ ਲਿਆ ਗਿਆ ਉਹਦੀ, ਠੀਕ ਆ, ਅਤੇ ਪਟਵਾਰੀ ਆ ਸਕਦਾ ਜਲਦੀ ਤੋਂ ਜਲਦੀ, ਠੀਕ ਹੈ। ਬਾਕੀ ਕਾਣਗੋ ਦਾ ਵੀ ਪੇਪਰ ਆਊਗਾ। ਤਾਂ ਹੋਰ ਚਲੋ ਆਪਾਂ ਤਿਆਰੀ ਕਰਦੇ ਰਹਾਂਗੇ, ਤੁਸੀਂ ਪੜ੍ਹਦੇ ਰਹੋ, ਆਪਦੀ ਸੈਲਫ ਸਟੱਡੀ ਵਗੈਰਾ ਬਹੁਤ ਇੰਪੋਰਟੈਂਟ ਹੁੰਦੀ ਹੈ, ਠੀਕ ਹੈ, ਕਰਦੇ ਰਹੋ। ਆਪਾਂ ਹੋਰ ਨਵੇਂ ਨਵੇਂ ਵੀਡੀਓ ਨਾਲ ਮਿਲਾਂਗੇ। ਧੰਨਵਾਦ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।